ਨਹੀਂ ਜੀ, ਮੈਂ ਇੰਨਾ ਸੋਚਿਆ ਸੀ ਕਿ ਵਧੀਆ ਸਕੋਰ ਕਰਾਂਗੀ, ਕਿ ਅਗਰ ਹਾਰਡ ਵਰਕ ਕੀਤਾ ਤਾਂ ਸਕੋਰ ਦੀ ਤਾਂ ਮੈਨੂੰ ਉਮੀਦ ਸੀਗੀ, ਪਰ ਇੰਨਾ ਨਹੀਂ ਕਦੇ ਸੋਚਿਆ ਸੀ ਕਿ ਪੂਰੇ ਪੰਜਾਬ 'ਚ ਹੀ ਮੈਂ ਟੌਪ ਕਰਾਂਗੀ। ਪਹਿਲੇ ਤਾਂ ਮੈਂ 4-5 ਵਾਰ ਆਪਣੀ ਪਰਸੈਂਟੇਜ ਦੁਬਾਰਾ ਦੁਬਾਰਾ ਚੈੱਕ ਕੀਤੀ ਕਿ ਮੇਰੀ ਹੋਈ ਇੰਨੀ ਹੋਈ ਆਈ ਆ। ਮੈਂ ਹਰ ਇੱਕ ਡਿਟੇਲ ਚੈੱਕ ਕੀਤੀ ਕਿ ਮੇਰਾ ਨੇਮ ਹੈ, ਮੇਰਾ ਫਾਦਰਸ ਨੇਮ, ਸਕੂਲ, ਮਦਰਸ ਨੇਮ, ਰੋਲ ਨੰਬਰ, ਸਾਰਾ ਕੁਝ ਕਿੰਨੀ ਵਾਰ ਦੇਖਿਆ, ਫਿਰ ਮੈਨੂੰ ਯਕੀਨ ਹੋਇਆ ਕਿ ਠੀਕ ਹੈ ਮੇਰਾ ਹੀ ਹੈ। ਆਪਣੇ ਬ੍ਰਦਰ ਨੂੰ ਕਿਹਾ ਵੀ ਮੈਂ ਤੈਨੂੰ ਸਾਰਾ ਡੇਟਾ ਭਰ ਦਿੰਦੀ ਹਾਂ ਵੀ ਤੂੰ ਖੋਲ੍ਹ ਕੇ ਦੇਖ। ਫਿਰ ਉਹ ਪਹਿਲਾਂ ਤਾਂ ਦੇਖਦਾ ਰਿਹਾ, ਫਿਰ ਉਹ ਚਿੱਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਕਹਿੰਦਾ ਵੀ ਇੰਨੇ ਜ਼ਿਆਦਾ ਨੰਬਰ ਆਏ ਹੋਏ ਆ। ਦੇਖਿਆ ਵੀ ਫਾਦਰ ਨੇ, ਮਦਰ ਨੇਮ, ਪਰਸੈਂਟੇਜ ਵਗੈਰਾ ਸਾਰਾ ਕੱਢ ਕੇ ਦੇਖਿਆ। ਫਿਰ ਇਹ ਫਟਾਫਟ ਤਿਆਰ ਹੋ ਕੇ ਸਕੂਲ ਗਈ, ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਡਿਸਟ੍ਰਿਕਟ ਟੋਪਰ ਰਹੀ ਆ। ਫਿਰ ਦੋ ਦਿਨਾਂ ਬਾਅਦ ਪਤਾ ਲੱਗਿਆ ਵੀ ਨਹੀਂ, ਸਟੇਟ 'ਚ ਹੀ ਟੋਪ ਕੀਤਾ ਯਾਰ। ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ ਬੇਟੀ ਦੇ ਆਪਣੇ 'ਤੇ ਜੀ। ਅਤੇ ਸਾਨੂੰ ਉਮੀਦ ਸੀ 97-8 ਤੱਕ ਤਾਂ ਹੈਗੀ ਸੀ, 99 ਦੀ ਨਹੀਂ ਸੀ ਮੇਰੀ ਵੱਡੀ ਬੇਟੀ ਦੇ 97.2 ਆਏ ਸੀ। ਅਤੇ ਇਹਦਾ ਉਹ ਟਾਰਗੇਟ ਸੀ ਇਹਦਾ ਵੀ ਕਿ ਮੈਂ ਉਹਦੇ ਬਰਾਬਰ ਜਾਂ ਹੋਰ ਵੱਧ ਲੈਣੇ ਆ, ਅਤੇ ਉਹ ਸਫਲ ਰਹੀ, ਬਹੁਤ ਖੁਸ਼ੀ ਦੀ ਗੱਲ ਹੈ। ਅਵਲੀਨ ਕੌਰ ਨੇ ਪੂਰੇ ਪੰਜਾਬ ਦੇ ਵਿੱਚ ਕਹਿ ਲਓ ਕਿ ਕਮਰਸ ਦੇ ਵਿੱਚ ਜਿਹੜਾ 100 ਵਿੱਚੋਂ 99.2% ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਟੋਪਰ ਆਈ ਆ। ਸਾਡੇ ਨਾਲ ਗੱਲ ਕਰਨ ਪੂਰਾ ਦਾ ਪੂਰਾ ਫੈਮਿਲੀ ਤੁਸੀਂ ਕਹਿ ਸਕਦੇ, ਪੂਰਾ ਪਰਿਵਾਰ ਜਿਹੜਾ ਸਾਡੇ ਨਾਲ ਖੜਾ, ਔਰ ਬਕਾਇਦਾ ਅਵਲੀਨ ਕੌਰ ਵੀ ਇੱਥੇ ਖੜੀ, ਤਾਂ ਜਾਣਦੇ ਕਿਸ ਪ੍ਰਕਾਰ ਦੇ ਨਾਲ ਕਿੱਦਾਂ ਦੀ ਮਿਹਨਤ ਰਹੀ ਆ। ਵੱਡੀ ਗੱਲ ਹੈ ਕਿ ਕਿਸ ਪ੍ਰਕਾਰ ਦੇ ਨਾਲ ਮਿਹਨਤ ਦੇ ਨਾਲ ਨੰਬਰ ਜਿਹੜੇ ਨੇ ਅਚੀਵ ਕਰਨੇ, ਕਿ ਵਾਕਈ ਇਹਨਾਂ ਨੂੰ ਲੱਗਦਾ ਸੀ ਕਿ ਇਹ ਟੋਪਰ ਬਣਨਗੇ ਪੰਜਾਬ ਦੇ ਵਿੱਚ, ਉਹ ਜਿਹੜਾ ਸੁਪਨਾ ਮੈਂ ਕਿਸ ਤਰ੍ਹਾਂ ਇਹਨਾਂ ਨੇ ਪੂਰਾ ਕੀਤਾ, ਸੋ ਸਾਰੀ ਗੱਲਾਂ ਦੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅਵਲੀਨ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਤੁਹਾਨੂੰ। ਥੈਂਕ ਯੂ ਜੀ। ਕਿਸ ਤਰ੍ਹਾਂ ਲੱਗ ਰਿਹਾ, ਪਹਿਲਾਂ ਤਾਂ ਆਪਣੇ ਬਾਰੇ ਦੱਸੋ ਕਿ ਕਿੱਥੇ ਤੁਸੀਂ ਐਜੂਕੇਸ਼ਨ ਲੈ ਰਹੇ ਹੈਗੇ ਹੋ, ਹੈ ਨਾ, ਕਿ ਕਲਾਸ 5? ਹਾਂਜੀ, ਮੈਂ ਕਲਾਸ ਪਲੱਸ 2 ਕੀਤੀ ਹੈ ਗੁਰੂ ਨਾਨਕ ਇੰਟਰਨੈਸ਼ਨਲ ਪਬਲਿਕ ਸਕੂਲ ਤੋਂ, ਅਤੇ ਮੈਂ ਕੋਚਿੰਗ ਲਈ ਸੀਗੀ ਬਿਊਟੀ ਮੈਮ ਟੁਗੈਦਰਨੈਸ ਇੰਸਟੀਟਿਊਟ ਤੋਂ ਬਿਜ਼ਨਸ ਅਤੇ ਇਕਨੋਮਿਕਸ ਦੀ, ਅਤੇ ਅਕਾਊਂਟਸ ਲਈ ਸੀਗੀ ਟੈਕ ਤਰੁਣ ਸਰ ਕੋਲੋਂ ਦੀ। ਅੱਛਾ, ਗੱਲ ਕਰੀਏ ਤਾਂ ਕਿਸ ਪ੍ਰਕਾਰ ਦੇ ਉਹਨਾਂ ਨੇ ਪਲੱਸ 2 ਦੇ CBSE ਦੇ ਰਿਜ਼ਲਟਸ ਆਏ ਨੇ, ਕਿ ਤੁਹਾਨੂੰ ਇਹਨਾਂ ਨਤੀਜਿਆਂ 'ਤੇ ਵਾਕਈ ਇੰਨਾ ਸੋਚਿਆ ਸੀਗਾ ਤੇ ਕਿ ਤੁਸੀਂ ਟੋਪਰ ਬਣੋਗੇ ਪੂਰੇ ਪੰਜਾਬ ਦੇ ਵਿੱਚੋਂ? ਨਹੀਂ ਜੀ, ਮੈਂ ਇੰਨਾ ਸੋਚਿਆ ਸੀ ਕਿ ਵਧੀਆ ਸਕੋਰ ਕਰਾਂਗੀ, ਕਿ ਅਗਰ ਹਾਰਡ ਵਰਕ ਕੀਤਾ ਤਾਂ ਸਕੋਰ ਦੀ ਤਾਂ ਮੈਨੂੰ ਉਮੀਦ ਸੀਗੀ, ਪਰ ਇੰਨਾ ਨਹੀਂ ਕਦੇ ਸੋਚਿਆ ਸੀ ਕਿ ਪੂਰੇ ਪੰਜਾਬ 'ਚ ਹੀ ਮੈਂ ਟੌਪ ਕਰਾਂਗੀ। ਮਾਰਕਸ ਦੀ ਗੱਲ ਕਰੀਏ, ਕਿਹੜੇ ਕਿਹੜੇ ਸਬਜੈਕਟ 'ਚੋਂ ਕਿੰਨੇ ਕਿੰਨੇ ਆਏ ਆ? ਮੇਰੇ ਇਕਨੋਮਿਕਸ ਵਿੱਚੋਂ ਆਏ 98, ਇੰਗਲਿਸ਼ 99, ਬਿਜ਼ਨਸ ਸਟੱਡੀਜ਼ 100, ਅਕਾਊਂਟੈਂਸੀ 99, ਇਨਫੋਰਮੇਸ਼ਨ ਟੈਕਨੋਲੋਜੀ 100। ਜਦੋਂ ਰਿਜ਼ਲਟ ਆਇਆ, ਕਿੰਨਾ ਰਿਜ਼ਲਟ ਦਾ ਹਰ ਬੱਚੇ ਨੂੰ ਐਕਸਾਈਟਮੈਂਟ ਵੀ ਰਹਿੰਦੀ ਹੈ, ਹਾਰਟ ਬੀਟ ਵੀ ਵਧਦੀ ਹੈ, ਰਿਜ਼ਲਟ ਆਉਂਦੇ ਜਦੋਂ ਪਤਾ ਲੱਗਿਆ ਤਾਂ ਕੀ ਸਭ ਤੋਂ ਪਹਿਲਾਂ ਮਨ 'ਚ ਕੀ ਖਿਆਲ ਆਇਆ? ਮੈਂ ਤਾਂ ਜਦੋਂ ਪਤਾ ਲੱਗਿਆ ਰਿਜ਼ਲਟ ਆਇਆ, ਮੈਨੂੰ ਤਾਂ ਵੈਸੇ ਹੀ ਰੋਣਾ ਨਿਕਲ ਗਿਆ, ਇੱਕ ਘਬਰਾਹਟ ਹੁੰਦੀ ਸੀ। ਅਤੇ ਫਿਰ ਮੈਂ ਆਪਣੇ ਬ੍ਰਦਰ ਨੂੰ ਸਾਰਾ ਡਿਟੇਲਸ ਭਰ ਕੇ ਦਿੱਤੀਆਂ, ਮੈਂ ਕਿਹਾ ਤੂੰ ਦੇਖ, ਮੈਂ ਤੇਰਾ ਰਿਐਕਸ਼ਨ ਤੋਂ ਸਮਝੂੰਗੀ ਕੀ ਆਇਆ। ਅਤੇ ਉਹਨੇ ਕੁਛ ਰਿਐਕਟ ਨਹੀਂ ਕੀਤਾ ਪਹਿਲਾਂ, ਫਿਰ ਉਹਨੇ 5-6 ਸੈਕਿੰਡ ਬਾਅਦ ਇੱਕਦਮ ਮੁੱਚਦੇ ਨੇ ਯੈਸ ਯੈਸ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ। ਉਦੋਂ ਮੈਂ ਰਿਜ਼ਲਟ ਦੇਖਿਆ, ਅਤੇ ਰਿਜ਼ਲਟ ਦੇਖਿਆ ਤਾਂ ਬਹੁਤ, ਮਤਲਬ ਪਹਿਲੇ ਤਾਂ ਮੈਂ 4-5 ਵਾਰ ਆਪਣੀ ਪਰਸੈਂਟੇਜ ਦੁਬਾਰਾ ਦੁਬਾਰਾ ਚੈੱਕ ਕੀਤੀ ਕਿ ਮੇਰੀ ਹੋਈ ਇੰਨੀ ਹੋਈ ਆਈ ਹੈ। ਮੈਂ ਹਰ ਇੱਕ ਡਿਟੇਲ ਚੈੱਕ ਕੀਤੀ ਕਿ ਮੇਰਾ ਨੇਮ ਹੈ, ਮੇਰਾ ਫਾਦਰਸ ਨੇਮ, ਸਕੂਲ, ਮਦਰਸ ਨੇਮ, ਰੋਲ ਨੰਬਰ, ਸਾਰਾ ਕੁਝ ਕਿੰਨੀ ਵਾਰ ਦੇਖਿਆ, ਫਿਰ ਮੈਨੂੰ ਯਕੀਨ ਹੋਇਆ ਕਿ ਠੀਕ ਹੈ ਮੇਰਾ ਹੀ ਹੈ। ਚਲੋ, ਲੇਕਿਨ ਉਸ ਟਾਈਮ ਤੁਹਾਨੂੰ ਇੰਨਾ ਕਲੀਅਰ ਹੋ ਗਿਆ, ਉਸ ਟਾਈਮ ਕਲੀਅਰ ਤਾਂ ਨਹੀਂ ਹੋਇਆ ਨਾ ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਟੋਪਰ ਆਏ ਹੋ ਇਸ ਵਿਸ਼ੇ? ਉਸ ਟਾਈਮ ਤਾਂ ਸਰ ਮੈਨੂੰ ਡਿਸਟ੍ਰਿਕਟ ਦਾ ਵੀ ਨਹੀਂ ਪਤਾ ਸੀ, ਮੈਂ ਤਾਂ ਸਕੂਲ 'ਚ ਵੀ ਸ਼ੱਕ ਹੋ ਰਿਹਾ ਸੀਗਾ ਕਿ ਕੀ ਪਤਾ ਕਿਸੇ ਹੋਰ ਦੇ ਵੀ ਆ ਗਏ ਹੋਣ। ਫਿਰ ਜਦੋਂ ਸਕੂਲੋਂ ਮੈਮ ਦਾ ਇੱਕ ਵਾਰੀ ਮੈਂ ਜਾ ਹੀ ਰਹੀ ਸੀ, ਮੈਮ ਦਾ ਫੋਨ ਆਇਆ ਵੀ ਸ਼ਾਇਦ ਤੂੰ ਡਿਸਟ੍ਰਿਕਟ ਟੋਪ ਕੀਤਾ, ਅਤੇ ਜਦੋਂ ਗਈ ਉੱਥੇ ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਹਾਂ ਬੇਟਾ ਤੂੰ ਡਿਸਟ੍ਰਿਕਟ ਟੋਪ ਕੀਤਾ, ਅਤੇ ਮੈਮ ਵੀ ਬੜੇ ਖੁਸ਼ ਹੋਏ, ਮੈਮ ਨੇ ਬਹੁਤ ਹੱਗ ਕਰਕੇ ਮੈਨੂੰ ਕੰਗਰੈਚੁਲੇਟ ਕੀਤਾ। ਅਤੇ ਫਿਰ ਹੌਲੀ ਹੌਲੀ ਜਿਵੇਂ ਹੋਰ ਕਾਲਸ ਆਈਆਂ ਮੀਡੀਆ ਤੋਂ, ਜਿਵੇਂ ਨਿਊਜ਼ਪੇਪਰ ਵਾਲਿਆਂ ਤੋਂ, ਉਦੋਂ ਵੀ ਮੈਨੂੰ ਕਨਫਰਮ ਹੋ ਗਿਆ ਕਿ ਹਾਂ ਹੁਣ ਕੀਤਾ ਡਿਸਟ੍ਰਿਕਟ ਟੋਪ। ਅਤੇ ਸਟੇਟ ਦਾ ਤਾਂ ਮੈਨੂੰ ਸਰ ਕੱਲ੍ਹ ਹੀ ਪਤਾ ਲੱਗਿਆ, ਉਦੋਂ 2 ਦਿਨ ਬਾਅਦ। ਉਹ ਵੀ ਸਕੂਲ ਵੱਲੋਂ ਉਹਨਾਂ ਨੇ ਸਾਨੂੰ ਬੁਲਾਇਆ ਸੀ ਪ੍ਰੋਪਰ, ਜਿਹੜੇ ਨਾਲ ਟੋਪ ਕੀਤਾ, ਫਿਰ ਉਹਨਾਂ ਨੇ ਪ੍ਰੋਪਰ ਸਾਨੂੰ ਓਨਰ ਕੀਤਾ, ਮੈਨੂੰ ਅਤੇ ਮੇਰੇ ਪੇਰੈਂਟਸ ਨੂੰ, ਤਾਂ ਸਾਨੂੰ ਸ਼ੋਰਿਟੀ ਹੋਈ। ਉਹਨਾਂ ਨੇ ਕਿਹਾ ਸੀ ਪੱਕਾ ਕਰਤਾ, ਹਾਂ ਸਟੇਟ ਹੈ। ਹਾਂਜੀ, ਸੋ ਕਿਸ ਤਰ੍ਹਾਂ ਰਹੀ ਹੈ ਪੂਰੀ ਜਰਨੀ, ਪੂਰੇ ਪਲੱਸ 2 ਦੀ ਅਗਰ ਗੱਲ ਕਰੀਏ, ਕਿੱਦਾਂ ਦੀ ਜਰਨੀ ਸ਼ੁਰੂ ਤੋਂ ਲੈ ਕੇ ਫਾਈਨਲੀ ਰਿਜ਼ਲਟਸ ਤੱਕ?
ਜਰਨੀ ਦੇਖੋ, ਜੇ ਤੁਸੀਂ ਪਹਿਲਾਂ ਤੋਂ ਹੀ ਪ੍ਰੈਸ਼ਰ ਲੈ ਲਓਗੇ ਕਿ ਹੈ ਨਾ ਮੈਂ ਇੰਨਾ ਹੀ ਸਕੋਰ ਕਰਨਾ ਜਾਂ 100 ਲੈਣੇ ਆ, ਫਿਰ ਤਾਂ ਪ੍ਰੋਬਲਮ ਹੋਏਗੀ। ਤੁਸੀਂ ਕੰਸਿਸਟੈਂਟਲੀ ਜਦੋਂ ਆਪਣਾ ਹਾਰਡਵਰਕ ਕਰੀ ਜਾਓਗੇ, ਹੌਲੀ ਹੌਲੀ ਸਾਰਾ ਕੁਛ ਹੋਈ ਜਾਊਗਾ ਆਪਣੇ ਆਪ। ਸਟਾਰਟਿੰਗ ਤੋਂ ਲੈ ਕੇ ਜਿਹੜੇ ਵੀ ਤੁਹਾਡੇ ਸਕੂਲੇ ਪੇਪਰ ਹੋ ਰਹੇ ਆ, ਟਿਊਸ਼ਨ 'ਤੇ ਕੋਈ ਵੀ ਐਕਸਟਰਾ ਕਲਾਸ 'ਤੇ ਟੈਸਟ ਹੋ ਰਹੇ ਆ, ਉਹਨਾਂ ਨੂੰ ਨਾਲ ਦੀ ਨਾਲ ਪ੍ਰਿਪੇਅਰ ਕਰੋਗੇ ਨਾ ਤਾਂ ਹੌਲੀ ਹੌਲੀ ਹੋਈ ਜਾਊਗਾ, ਜਿਵੇਂ ਬੂੰਦ ਬੂੰਦ ਨਾਲ ਸਾਗਰ ਭਰਦਾ। ਅਗਰ ਆਪਾਂ ਹੌਲੀ ਹੌਲੀ ਪ੍ਰਿਪੇਅਰ ਕਰਾਂਗੇ ਤਾਂ ਆਪਣਾ ਸਾਰਾ ਐਂਡ ਤਾਂ ਐਂਡ ਫੁੱਲ ਸਿਲੇਬਸ ਹੋ ਜਾਊਗਾ, ਪਤਾ ਵੀ ਨਹੀਂ ਲੱਗੂਗਾ ਕਿਵੇਂ ਹੋ ਗਿਆ। ਜਦੋਂ ਆਪਾਂ ਪੜ੍ਹਦੇ ਹਾਂ ਕੁਛ ਸਬਜੈਕਟ ਬਹੁਤ ਸਾਰੇ ਨਾ ਮੈਮਰੀ ਯਾਦ ਤੱਕ ਹਮੇਸ਼ਾ ਲੌਂਗ ਲਾਈਫ ਲਈ ਯਾਦ ਰਹਿੰਦੇ ਨੇ, ਭਾਵੇਂ 5th ਦੇ ਹੋਣ, 8th ਦੇ ਹੋਣ, 10th ਦੇ ਹੋਣ। ਸੋ ਇਹਦੇ ਵਿੱਚ ਤੁਹਾਡੇ ਫੇਵਰੇਟ ਸਬਜੈਕਟ ਕਿਹੜੇ ਨੇ? ਮੈਨੂੰ ਅਕਾਊਂਟੈਂਸੀ ਹਮੇਸ਼ਾ ਤੋਂ, ਮੈਂ ਪ੍ਰੈਕਟੀਕਲ ਮੈਨੂੰ ਬੈਟਰ ਲੱਗਦਾ ਸੀ, ਅਤੇ ਮੈਨੂੰ ਬਿਜ਼ਨਸ 'ਚ ਹੁੰਦਾ ਸੀ ਹਾਏ ਮੇਰੀ ਥਿਊਰੀ ਮੈਂ ਕਿਵੇਂ ਕਰੂੰਗੀ, ਬਟ ਮੈਮ ਨੇ ਦੇਖੋ ਕਰਵਾਈ ਦਿੱਤੀ ਥਿਊਰੀ 100 on 100। ਸੋ ਅੱਗੇ ਫਿਊਚਰ 'ਚ ਆਪਣੇ ਬਾਰੇ ਕੀ ਸੋਚ ਰਹੇ ਹੋ, ਕੀ ਕਰਨਾ ਇਸ ਤੋਂ ਬਾਅਦ? ਮੈਂ ਇਸ ਤੋਂ ਬਾਅਦ ਚਾਰਟਰਡ ਅਕਾਊਂਟੈਂਟ ਦਾ ਬਾਰੇ ਸੋਚ ਰਹੀ ਹਾਂ ਅਤੇ ਉਹਦੀ ਕੋਚਿੰਗ ਵਗੈਰਾ ਲਊਂਗੀ, ਉਹਦੀ ਫਾਊਂਡੇਸ਼ਨ ਐਗਜ਼ਾਮ ਦਾ ਕਰੂੰਗੀ ਪਹਿਲਾਂ, ਜਿਹੜਾ ਹੋਣਾ ਹੁਣ ਸਾਡੇ ਸਪਟੈਂਬਰ ਦੇ ਵਿੱਚ, ਅਤੇ ਉਹਦੀ ਪ੍ਰੈਪਰੇਸ਼ਨ ਕਰਾਂਗੀ, ਬਾਕੀ ਵਾਹਿਗੁਰੂ ਦੇ ਨਾਲ ਹੈ। ਠੀਕ ਹੈ, ਅਤੇ ਜਿਹੜੇ ਬਾਕੀ ਯੂਥ ਹੈਗਾ ਜਿਹੜੇ ਹੁਣ ਤੁਹਾਡੀ ਜਗ੍ਹਾ 'ਤੇ ਪਲੱਸ ਟੂ ਆ ਰਹੇ ਜਾਂ ਜਿਹਨਾਂ ਨੇ ਅਗਲੇ ਸਾਲ ਪੇਪਰ ਦੇਣੇ ਨੇ, ਉਹਨਾਂ ਨੂੰ ਤੁਸੀਂ ਕੀ ਇੱਕ ਮੰਤਰ ਦੇਣਾ ਚਾਹੋਗੇ ਇੱਦਾਂ ਕਿ ਉਹ ਵੀ ਫਿਊਚਰ 'ਚ ਟੌਪ ਕਰ ਸਕਣ, ਪੰਜਾਬ ਦਾ ਨਾਮ ਰੋਸ਼ਨ ਕਰ ਸਕਣ? ਦੇਖੋ, ਕੋਈ ਇੱਦਾਂ ਦਾ ਹਾਰਡ ਐਂਡ ਫਾਸਟ ਰੂਲ ਨਹੀਂ ਕਿ ਤੁਸੀਂ ਐਂ ਕਰੋਗੇ ਤਾਂ ਹੀ ਟੌਪ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖਣਾ ਵਾ ਕਿ ਤੁਹਾਡਾ ਕਿਹੜਾ ਡੇ ਆਫ ਦਾ ਟਾਈਮ ਤੁਸੀਂ ਜ਼ਿਆਦਾ ਪ੍ਰੋਡਕਟਿਵ ਹੁੰਦੇ ਹੋ, ਕਿ ਤੁਹਾਨੂੰ ਸਵੇਰੇ ਪੜ੍ਹਨਾ ਪਸੰਦ ਹੈ ਕਿ ਰਾਤੀ। ਜਿਵੇਂ ਮੈਨੂੰ ਰਾਤੀ ਪਸੰਦ ਸੀ ਤਾਂ ਮੈਂ ਦੇਖ ਲਿਆ ਕਿ ਮੈਂ ਰਾਤੀ ਪੜ੍ਹਦੀ ਤਾਂ ਮੈਨੂੰ ਜ਼ਿਆਦਾ ਬੈਟਰ ਲੱਗਦਾ, ਮੈਂ ਜ਼ਿਆਦਾ ਛੇਤੀ ਰਨ ਕਰਦੀ ਹਾਂ। ਅਤੇ ਤੁਹਾਨੂੰ ਹਾਰਡਵਰਕ ਕਰਨਾ, ਰਿਜ਼ਲਟ ਲਈ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ। ਮੇਰੇ ਪੇਰੈਂਟਸ ਇੱਥੇ ਖੜ੍ਹੇ ਨੇ, ਇਹਨਾਂ ਨੂੰ ਪੁੱਛੋ, ਮੈਂ ਕਦੇ ਸਟ੍ਰੈਸ ਨਹੀਂ ਲਿਆ, ਨਾ ਇਹਨਾਂ ਨੇ ਮੈਨੂੰ ਕਦੇ ਦਿੱਤਾ, ਨਾ ਮੇਰੀ ਕੋਈ ਟੀਚਰ ਨੇ ਦਿੱਤਾ। ਮੋਟੀਵੇਟ ਕਰੋ ਆਪਣੇ ਪੇਰੈਂਟਸ, ਆਪਣੇ ਸਟੂਡੈਂਟਸ ਨੂੰ ਜਿਹੜੇ ਵੀ ਹੈਗੇ ਨੇ, ਆਪਣੇ ਆਪ ਨੂੰ ਮੋਟੀਵੇਟਡ ਰੱਖੋ ਕਿ ਹਾਂ ਕੋਈ ਨਾ ਰਿਜ਼ਲਟ ਦੇਖ ਲਾਂਗੇ, ਆਪਣੇ ਆਪ ਆਜੂਗਾ ਜੇ ਤੁਸੀਂ ਹਾਰਡਵਰਕ ਕਰੋਗੇ। ਸੋ ਫੋਕਸ ਔਨ ਹਾਰਡਵਰਕ ਐਂਡ ਕੰਸਿਸਟੈਂਸੀ। ਠੀਕ ਹੈ, ਵੈਸੇ ਅਵਲੀਨ ਨੂੰ ਪਸੰਦ ਕੀ ਚੀਜ਼ਾਂ ਨੇ, ਹੋਬੀਜ਼ ਕੀ ਹੈ? ਦੇਖੋ, ਮੈਨੂੰ ਕ੍ਰਿਕਟ ਦੇਖਣ ਦਾ ਬਹੁਤ ਸ਼ੌਂਕ ਸੀਗਾ, ਹੈਗਾ ਹੁਣ ਵੀ, ਪਰ ਕਿਤੇ ਨਾ ਕਿਤੇ ਜਦੋਂ ਸਟੱਡੀਜ਼ ਆ ਜਾਂਦੀਆਂ ਸੀ ਫਿਰ ਮੈਨੂੰ ਹੁੰਦਾ ਸੀ ਹਾਈ ਸੀਰੀਜ਼ ਡੱਗੀ ਆ, ਮੈਂ ਦੇਖ ਨਹੀਂ ਪਾ ਰਹੀ। ਪਰ ਹੁਣ ਮੈਂ ਜਿਵੇਂ ਜਦੋਂ ਮੇਰੇ ਪੇਪਰ ਹੋ ਗਏ ਸੀ IPL ਚੱਲ ਰਿਹਾ, ਮੈਨੂੰ ਦੇਖਣਾ ਪਸੰਦ ਹੈ ਹੁਣ ਉਹ ਵੀ। ਕਿਹੜੀ ਟੀਮ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਹੈ? ਪੰਜਾਬ। ਪੰਜਾਬ ਵਿੱਚੋਂ ਪਲੇਅਰਸ ਕਿਹੜੇ ਵਧੀਆ ਲੱਗਦੇ ਹੈ? ਸਾਰੇ ਵਧੀਆ ਨੇ ਪਲੇਅਰਸ, ਤਾਂ ਜਿਵੇਂ ਅਰਸ਼ਪ੍ਰੀਤ ਬਹੁਤ ਵਧੀਆ ਬੋਲਰ ਆਪਣੇ ਪੰਜਾਬ ਦਾ, ਉਹਨੇ ਜਿਵੇਂ ਪ੍ਰੋਪਰ IPL ਤੋਂ ਸ਼ੁਰੂ ਕਰਕੇ ਜਿਵੇਂ ਉਹ ਪਹੁੰਚੇ ਉੱਥੇ ਤੱਕ ਸਾਰੇ। ਸ਼ਸ਼ਾਂਕ ਸਿੰਘ ਹੁਣੇ, ਹਾਂ ਬਹੁਤ ਵਧੀਆ ਖੇਡ ਰਹੇ ਆ ਉਹ ਵੀ, ਉਹ ਬਹੁਤ ਵਧੀਆ। ਹੋਬੀਜ਼ ਵਿੱਚ ਹੋਰ ਕੀ ਐਡ ਕਰਦੇ ਹੋ ਆਪਣੇ? ਮੈਨੂੰ ਘੁੰਮਣਾ ਫਿਰਨਾ, ਜਿਵੇਂ ਨਾ ਆਪਾਂ ਟਾਈਮ ਸਪੈਂਡ ਕਰੀਏ ਨਾ, ਇੱਕ ਆਪਾਂ ਸਟੱਡੀ ਲਾਈਫ ਕਰਦੇ ਰਹਿੰਦੇ, ਸਟ੍ਰੈਸ ਆਉਂਦਾ ਆਪਾਂ ਨੂੰ, ਹੁੰਦਾ ਕਿ ਆਪਾਂ ਹੁਣ ਇੱਕ ਬ੍ਰੇਕ ਲੈਣੀ ਹੈ। ਉਹ ਬ੍ਰੇਕ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਤੇ ਪੇਰੈਂਟਸ ਨਾਲ ਟਾਈਮ ਸਪੈਂਡ ਕਰੋ, ਘੁੰਮਣ ਜਾਓ ਬਾਹਰ, ਫਰੈਂਡਸ ਨਾਲ ਜਾਓ, ਜਦੋਂ ਵੀ ਟਾਈਮ ਮਿਲਦਾ ਤੁਹਾਨੂੰ ਕਰਨਾ ਚਾਹੀਦਾ। ਖਾਣਾ ਬਣਾ ਲੈਂਦੇ ਹੋ? ਮਤਲਬ ਪ੍ਰੋਪਰ ਰੋਟੀ ਨਹੀਂ, ਬਟ ਅਗਰ ਮੈਨੂੰ ਕੋਈ ਚੀਜ਼ ਪਸੰਦ ਹੈ ਮੈਨੂੰ ਆਉਂਦੀ ਹੈ ਬਣਾਉਣੀ। ਖਾਣਾ ਕੀ ਪਸੰਦ ਹੁੰਦਾ? ਬਹੁਤ, ਜਿਵੇਂ ਕਿ ਅਗਰ ਮੈਂ ਕਹਾਂ ਕਿ ਜਿਹੜੀ ਚੀਜ਼ ਡਿਮਾਂਡ ਕਰਦੇ ਆ ਕਿ ਉਹ ਲੈ ਕੇ ਆ, ਮੋਮੋਸ, ਮੈਨੂੰ ਉਹਦੇ ਬਾਹਰੋਂ ਮੋਮੋਸ ਖਾਣੇ ਆ। ਉਹ ਮੇਰੀ ਇੱਕ ਟਾਈਪ ਦੀ ਨਾ ਉਹ ਸੀਗੀ, ਬੈਟ ਸੀਗੀ ਕਿ ਜੇ ਮੇਰੇ 100 ਆਉਣਗੇ ਨਾ ਕਿਸੇ ਵੀ ਸਬਜੈਕਟ 'ਚ ਤਾਂ ਮੈਂ ਲੈ ਕੇ ਜਾਊਂਗੀ, ਅਤੇ ਮੈਂ ਲੈ ਕੇ ਗਈ ਸੀ ਮੋਮੋਸ ਨਾਲ, ਮਿਠਾਈ ਤਾਂ ਸੀਗੀ, ਮੈਨੂੰ ਉਹ ਪਸੰਦ ਨੇ ਇੱਦਾਂ ਮੋਮੋਸ ਵਗੈਰਾ। ਸਾਡੇ ਨਾਲ ਅਮਲੀਨ ਦੇ ਫਾਦਰ ਮਦਰ ਵੀ ਹੈਗੇ ਨੇ, ਤਾਂ ਗੱਲ ਕਰਦੇ ਹਾਂ, ਕੀ ਨਾਂ ਹੈ ਤੁਹਾਡਾ? ਹਾਂਜੀ, ਰਾਜਵੀਰ, ਰਾਜਵੀਰ ਕੌਰ। ਕਿੱਦਾਂ ਦੀ ਖੁਸ਼ੀਆਂ ਜਿਹੜੀਆਂ ਸੈਲੀਬ੍ਰੇਟ ਕਰ ਰਹੇ ਹਾਂ ਜਦੋਂ ਪਤਾ ਚੱਲਿਆ ਕਿ ਘਰ ਦੀ ਧੀ ਜਿਹੜੀ ਹੈ, ਕੁੜੀ ਹੈ, ਅਵਲੀਨ ਟੋਪਰ ਆਈ ਹੈ ਪੂਰੇ ਪੰਜਾਬ ਦੇ ਵਿੱਚ? ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਜਿਸ ਦਿਨ ਰਿਜ਼ਲਟ ਆਇਆ। ਇਹਨੇ ਤਾਂ ਇਹ ਕਹਿੰਦੀ ਮੈਂ ਖੋਲ੍ਹ ਕੇ ਨਹੀਂ ਦੇਖਣਾ ਵੀ ਮੇਰਾ ਕੀ ਰਿਜ਼ਲਟ ਆਇਆ, ਪਰ ਫਿਰ ਵੀ ਮੈਨੂੰ ਥੋੜ੍ਹਾ ਹੌਸਲਾ ਦਿੱਤਾ ਵੀ ਖੋਲ੍ਹ ਕੇ ਦੇਖੋ ਵੀ ਹੈ ਨਾ ਵੀ ਕੀ ਆਏ ਹੋ ਤੁਸੀਂ। ਅਤੇ ਫਿਰ ਇਹਨੇ ਹੌਲੀ ਹੌਲੀ ਕਰਕੇ ਆਪਣੇ ਬ੍ਰਦਰ ਨੂੰ ਕਿਹਾ ਵੀ ਮੈਂ ਤੈਨੂੰ ਸਾਰਾ ਡਾਟਾ ਭਰ ਦਿੰਦੀ ਹਾਂ ਵੀ ਤੂੰ ਖੋਲ੍ਹ ਕੇ ਦੇਖ। ਫਿਰ ਉਹ ਪਹਿਲਾਂ ਤਾਂ ਦੇਖਦਾ ਰਿਹਾ ਦੇਖਦਾ ਰਿਹਾ, ਫਿਰ ਉਹ ਚਿੱਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਕਹਿੰਦਾ ਵੀ ਇੰਨੇ ਜ਼ਿਆਦਾ ਨੰਬਰ ਆਏ ਹੋਏ ਆ। ਫਿਰ ਇਹਨੇ ਦੇਖਿਆ ਵੀ ਰਿਜ਼ਲਟ ਐਕਚੁਅਲੀ ਮੇਰਾ ਹੀ ਆ। ਫਿਰ ਸਾਰਾ
ਮਤਲਬ ਕਿ ਦੇਖਿਆ ਵੀ ਫਾਦਰ ਨੇਮ ਮਦਰ ਨੇਮ ਪ੍ਰਸੈਂਟੇਜ ਵਗੈਰਾ ਸਾਰਾ ਕੱਢ ਕੇ ਦੇਖਿਆ, ਫਿਰ ਇਹ ਫਟਾਫਟ ਤਿਆਰ ਹੋ ਕੇ ਸਕੂਲ ਗਈ, ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਡਿਸਟ੍ਰਿਕਟ ਟੋਪਰ ਰਹੀ ਆ, ਫਿਰ ਦੋ ਦਿਨਾਂ ਬਾਅਦ ਪਤਾ ਲੱਗਿਆ ਵੀ ਨਹੀਂ ਸਟੇਟ 'ਚ ਹੀ ਟੋਪ ਕੀਤਾ ਇਹਨੇ। ਸਕੂਲ ਦੀ ਅਗਰ ਗੱਲ ਕਰੀਏ, ਸਕੂਲ ਤੋਂ ਕਿੱਦਾਂ ਪਿਆਰ ਮਿਲਦਾ ਹੈ, ਸਕੂਲ ਵਾਲੇ ਕੀ ਕਹਿ ਰਹੇ ਹੈ? ਬਹੁਤ ਜ਼ਿਆਦਾ ਮਿਲਦਾ, ਮੇਰੇ ਟੀਚਰਸ ਬਹੁਤ ਖੁਸ਼ ਨੇ, ਪ੍ਰਿੰਸੀਪਲ ਮੈਮ ਬਹੁਤ ਖੁਸ਼ ਨੇ, ਅਤੇ ਮੈਂ ਆਪਣੇ ਟੀਚਰ ਦਾ ਵੀ ਥੈਂਕ ਯੂ ਕਰੂੰਗੀ ਜਿਹਨਾਂ ਨੇ ਮੈਨੂੰ ਹਰ ਟਾਈਮ ਮੋਟੀਵੇਟ ਕੀਤਾ ਵਾ। ਮੇਰੇ ਇੰਚਾਰਜ ਨੇ ਕਨਿਸ਼ਕਾ ਮੈਮ, ਅਤੇ ਮੈਨੂੰ ਪਤਾ ਉਹਨਾਂ ਨੇ ਹਰ ਟਾਈਮ ਮੈਨੂੰ ਕਹਿਣਾ ਵਰਿੰਦ ਤੂੰ ਹੋਰ ਕਰ ਸਕਦੀ ਹਾਂ, ਹੋਰ ਕਰ ਸਕਦੀ ਹਾਂ, ਹਰ ਪੀਟੀਐਮ 'ਤੇ ਕਹਿਣਾ ਸਕੋਰ ਤਾਂ ਬਹੁਤ ਵਧੀਆ ਆਇਆ ਪਰ ਮੈਨੂੰ ਪਤਾ ਤੂੰ ਹੋਰ ਕਰ ਸਕਦੀ ਹਾਂ, ਅਤੇ ਉਹ ਇੱਦਾਂ ਮੋਟੀਵੇਟ ਕਰਦੇ ਸੀ ਸਾਰੇ ਟੀਚਰਸ ਹੀ। ਰਵਿੰਦਰਪਾਲ ਸਿੰਘ ਜੀ, ਕਿੱਦਾਂ ਲੱਗ ਰਿਹਾ ਜਦੋਂ ਪਤਾ ਲੱਗਿਆ ਘਰ ਦੀ ਕੁੜੀ ਜਿਹੜੀ ਹੈ ਅਵਲੀਨ ਇਸ ਪ੍ਰਕਾਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਟੋਪਰ ਬਣੇ ਇਸ ਬਾਰੇ? ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ ਬੇਟੀ ਦੇ ਆਪਣੇ ਦੇ ਜੀ, ਅਤੇ ਸਾਨੂੰ ਉਮੀਦ ਸੀ 97-8 ਤੱਕ ਤਾਂ ਹੈਗੀ ਸੀ, 99 ਦੀ ਨਹੀਂ ਸੀ ਮੇਰੀ ਵੱਡੀ ਬੇਟੀ, ਤਾਂ 97.2 ਆਏ ਸੀ, ਅਤੇ ਇਹਦਾ ਉਹ ਟਾਰਗੇਟ ਸੀ ਇਹਦਾ ਵੀ ਕਿ ਮੈਂ ਉਹਦੇ ਬਰਾਬਰ ਜਾਂ ਹੋਰ ਵੱਧ ਲੈਣੇ ਆ, ਅਤੇ ਉਹ 'ਚ ਸਫਲ ਰਹੀ, ਬਹੁਤ ਖੁਸ਼ੀ ਦੀ ਗੱਲ ਆ। ਹਾਂਜੀ, ਜਦੋਂ ਰਿਜ਼ਲਟ ਆਇਆ ਐਕਚੁਅਲੀ ਮੈਂ ਬਾਹਰ ਕੰਮ 'ਤੇ ਗਿਆ ਹੋਇਆ ਸੀ, ਇਹਦਾ ਫੋਨ ਆਇਆ ਕਹਿੰਦੇ ਪਾਪਾ ਰਿਜ਼ਲਟ ਆ ਗਿਆ ਫਟਾਫਟ ਘਰ ਆ ਜਾਓ, ਮੈਂ ਦੇਖਣਾ ਨਹੀਂ ਕਹਿੰਦੀ, ਅਤੇ ਫਿਰ ਮੈਂ ਫੋਨ 'ਤੇ ਕਿਹਾ ਕੋਈ ਗੱਲ ਨਹੀਂ ਬੇਟਾ ਤੁਸੀਂ ਰਿਜ਼ਲਟ ਦੇਖੋ, ਟੈਨਸ਼ਨ ਨਹੀਂ ਲੈਣੀ, ਨੰਬਰ ਘੱਟ ਨਾ ਵੱਧਣ ਕੋਈ ਗੱਲ ਨਹੀਂ, ਮਿਹਨਤ ਕੀਤੀ ਆਪਾਂ ਕੋਈ ਗੱਲ ਨਹੀਂ, ਆਪਣੇ ਮਿਹਨਤ ਕਰਨ ਤੋਂ ਮਤਲਬ ਆ। ਅਤੇ ਚਲੋ ਫਿਰ ਮੈਨੂੰ 10 ਮਿੰਟ ਫਿਰ ਫੋਨ ਆਇਆ, ਫਿਰ ਮੈਂ ਦੱਸਿਆ ਬੇਟੇ ਨੇ ਦੇਖਿਆ ਕਿ ਦੀਦੀ ਦੇ 99.2 ਆਇਆ, ਬਹੁਤ ਖੁਸ਼ ਹੋਈ, ਇਮੋਸ਼ਨਲ ਵੀ ਸੀ ਇਹ, ਮੈਂ ਚੱਲ ਕੋਈ ਗੱਲ ਨਹੀਂ ਪੁੱਤਰ ਮੈਂ ਆ ਰਿਹਾ ਘਰੇ, ਅਤੇ ਘਰੇ ਗਿਆ ਅਤੇ ਬਹੁਤ ਖੁਸ਼ ਸੀ ਸਾਰੇ ਜਾਣੇ। ਮੋਮੋਜ਼ ਲੈ ਕੇ ਗਏ? ਨਹੀਂ, ਉਦੋਂ ਤਾਂ ਮੈਂ ਫਿਲਹਾਲ ਮਿਠਾਈ ਲੈ ਕੇ ਗਿਆ, ਮੋਮੋਜ਼ ਸਕੂਲ ਗਏ ਨਾ ਜਦੋਂ, ਫਿਰ ਉਦੋਂ ਫਿਰ ਤਾਜ਼ੇ ਪੈਕ ਕਰਵਾ ਕੇ ਲੈ ਗਏ। ਮਤਲਬ ਪੱਕਾ ਗਿਫਟ ਹੈ ਅਵਲੀਂਦਰਾ ਮੋਮੋਜ਼। ਹਾਂਜੀ, ਇਹੀ ਕਹਾਂਗੀ, ਇੱਦਾਂ ਹੀ ਆਪਣੀ ਮਿਹਨਤ ਕਰੋ, ਸਫਲ ਬਣੋਗੇ ਤੁਸੀਂ ਜ਼ਰੂਰ। ਬਾਬਾ ਜੀ ਤਾਂ ਛੱਡ ਦਿਉ, ਜੇ ਤੁਸੀਂ ਮਿਹਨਤ ਕਰ ਰਹੇ ਹੋ ਉਹਨਾਂ ਨੇ ਆਪਣੇ ਆਪ ਤੁਹਾਨੂੰ ਰਿਜ਼ਲਟ ਦੇ ਦੇਣਾ ਵਾ, ਉਹੀ ਹੁੰਦਾ ਨਾ ਕਰਮ ਕਰ ਫਲ ਕੀ ਚਿੰਤਾ ਮਤ ਕਰ, ਬਸ ਉਹੀ ਹੈ। ਐਜ਼ ਪੇਰੈਂਟਸ ਬਾਕੀ ਪੇਰੈਂਟਸ ਕੀ ਕਹਿਣਾ? ਮੈਂ ਤਾਂ ਇਹੀ ਕਹਿਣਾ ਕਹੂੰਗਾ ਜੀ, ਜੋ ਬੱਚਾ ਇੰਟਰਸਟ ਆ ਉਹਨੂੰ ਕਰਨ ਦਿਉ, ਫਾਲਤੂ ਦਾ ਸਟ੍ਰੈਸ ਨਾ ਦਿਓ, ਠੀਕ ਆ ਜੀ, ਉਹਨੂੰ ਮੋਟੀਵੇਟ ਕਰਦੇ ਰਹੋ। ਹੁਣ ਅਸੀਂ ਇਹਨੂੰ ਕਦੇ ਸਟ੍ਰੈਸ ਨਹੀਂ ਦਿੱਤਾ, ਅਤੇ ਈਵਨ ਜਦੋਂ ਦੇਖਦੇ ਸੀ ਵੀ ਹੁਣ ਇਹਦੀ ਥੱਕ ਹੀ ਪੜ ਗਈ ਸੀ, ਕਹਿੰਦੇ ਭਾਈ ਬੇਟਾ ਤੂੰ ਹੁਣ ਸੌ ਜਾ ਸਵੇਰੇ ਕਰ ਲਈ, ਲੇਕਿਨ ਕਰ ਵੀ ਲੈਂਦੀ ਸੀ, ਜੇਕਰ ਜ਼ਿਆਦਾ ਸਟ੍ਰੈਸ ਪਈ ਜਾਓਗੇ ਪੜ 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 ਉਹ ਦਿੱਕਤ ਆ ਜਾਂਦੀ ਹੈ ਫਿਰ। ਹਾਂ, ਇੱਕ ਗੱਲ ਜ਼ਰੂਰ ਹੈ, ਖੁਰਾਕ ਵੱਲ ਸਾਡੇ ਧਿਆਨ ਨਹੀਂ ਸੁਣਦੀ ਬੱਚਿਆਂ ਨੂੰ, ਮੈਂ ਵੀ ਕਹਿਣਾ ਚਾਹੀਦਾ ਜਿਹੜੇ ਹੈਗੇ ਨੇ ਖੁਰਾਕ, ਦੇਖੋ ਸਰੀਰ ਅਰੋਗਤਾ ਬਹੁਤ ਜ਼ਰੂਰੀ ਹੈ, ਆਪਣਾ ਖਾਣ ਪੀਣ ਦਾ ਬਹੁਤ ਜ਼ਰੂਰ ਧਿਆਨ ਰੱਖਣ ਉਹ ਪੜ੍ਹਾਈ ਦੇ ਨਾਲ ਨਾਲ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ, ਲੁਧਿਆਣਾ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ, ਧੰਨਵਾਦ, ਔਰ ਜੁੜੇ ਰਹੋ ਲੁਧਿਆਣਾ ਲਾਈਵ ਦੇ ਨਾਲ।